उन्हें मेरे ते इल्जाम लाया सी कि मैं मोते नूं दो वारी पैसे भेजे ने। मोता सिंह दे नां दे उत्ते, मोता सिंह दे नां दे उत्ते दो वारी मदद भेजी तेनूं। तेरी औकात की है तू मैनूं पैसे भेज दे? ते जे तेरे च दामा बघेल। वाहिगुरु जी का खालसा, श्री वाहिगुरु जी की फतेह। मैं ताडा वीर मोता सिंह नाईवाला, जिला बरनाला। मैं अज इत्थे गुरद्वारा साहब दे विच बैठांगा ते मैं जिस संबंध दे विच बैठा, कल एक वीडियो पाई आ फेसबुक दे उत्ते, कोई बघेल नाम दी आईडी हैगी, उन्हें मेरे ते इल्जाम लाया सी कि मैं मोते नूं दो वारी पैसे भेजे ने। मैं उस संबंध दे विच उसदे स्पष्टीकरण दे संबंध च अज इत्थे मैं गुरद्वारा साहब दे विच बैठांगा, गुरु ग्रंथ साहब दी हजूरी दे विच। ते उहदा जिहड़ा सच है, उह सच मैं सारा लोकां सामने दसणा चाहुंदा कि किवें बघेल मैनू ब्लैकमेल करन दी कोशिश कर रहा, जां जाणी कि बघेल ने मैनू एक दुखी पैसे दी भेजी होवे। मैं गुरु ग्रंथ साहब नूं हाजर नाजर मन के कहना कि परमात्मा तों मैं डरदा, गुरु ग्रंथ साहब नूं मैं पूरा, मेरा पूर्ण भरोसा हैगा वी मैं बघेल तों कदे जिंदगी च फोन ते गल कीती होवे, कदे मैं इहदे तों पैसे दी मंग कीती होवे, जां मैं कदे इहदे नाल मेरी कोई इहदे नाल मेरा इहदे नाल संबंध होवे किसे वी तरहां नाल। अज तक मैं तो एक रुपया ना इन्हें मेरे कदम भेजा जिंदगी दे विच। हाँ, मेरा एक दोस्त है, मेरा वड्डा भरा है जगतार सिंह जग्गी, वह भी अमेरिका दे विच, उहदे नाल मेरा लैण देण कई बार होया गा, कई बार उन्हें मैथों पैसे, मैं उहदे तो पैसे साडा लैण देण, साडी रिश्तेदारी भी उन्हां नाल, मैं उहने मैनू पैसे जरूर भेजे ने। तो वह हो सकता भी किवें भेजे किवें ना भेजे, वह सारी गल जगतार नूं मैं वीडियो कॉल कर दांगा, वह दसूगा। तो पर मैं गुरु ग्रंथ साहब नूं हाजर नाजर मन के कहना भी मैं अज तक बघेले तो एक रुपया भी नहीं मंगाया। मैं हुण वीडियो कॉल करना जिन्हें मैनूं पैसे, मेरा वड्डा भरा है। हैलो, की हाल है भाई? ਹੋਰ ਠੀਕ ਠਾਕ ਹੋ ਬਾਈ? ਬਾਈ ਇੱਕ ਨਾ ਮੈਂ ਨਾ ਵੀਡੀਓ ਬਣਾ ਰਿਹਾ ਸੀ ਜਿਹੜੀ ਉਹ ਕੱਲ ਬਘੇਲੇ ਦੇ ਸੰਬੰਧ ਦੇ ਵਿੱਚ। ਅੱਛਾ ਜੀ। ਤੇ ਉਹ ਬਘੇਲੇ ਨੇ ਆਪਦੇ ਲਾਈਵ ਦੇ ਵਿੱਚ ਕਿਹਾ ਹੈਗਾ ਵੀ ਮੈਂ ਦੋ ਵਾਰੀ ਪੈਸੇ ਭੇਜੇ ਨੇ ਵੈਸਟਰਨ ਯੂਨੀਅਨ ਰਾਹੀਂ ਮੋਤਾ ਸਿੰਘ ਦੇ ਨਾਂ ਤੇ, ਹਨਾ। ਅੱਛਾ। ਹੁਣ ਭਰਾ ਹੁਣ ਦੇਖ ਗੱਲ ਤੂੰ ਕਲੀਅਰ ਕਰ ਵੀ ਆਪਣਾ ਕੀ ਸੰਬੰਧ ਹੈ ਤੇ ਕੀ ਆਪਣਾ ਲੈਣ ਦੇਣ ਹੈ ਤੇ ਕੀ ਮੈਂ ਬਘੇਲੇ ਤੋਂ ਪੈਸੇ ਮੰਗਾਏ ਨੇ, ਕੀ ਮੈਂ ਬਘੇਲੇ ਨੂੰ ਜਾਣਦਾ ਜਾਂ ਬਘੇਲੇ ਨੇ ਕਦੇ ਮੇਰੇ ਨਾਲ ਜ਼ਿੰਦਗੀ 'ਚ ਗੱਲ ਕੀਤੀ ਹੈ ਜਾਂ ਮੈਂ ਉਹਦੇ ਨਾਲ ਕੀਤੀ ਆ? चलो पहला अपनी गल भी होंगी रही सी, मैं तेन कॉल कुल की, तू ने मेरा फोन नहीं चकिया, शायद तेरा फोन टूटिया, फिर मैं हीरे ना संपर्क किया, मेरा फोन नहीं चक रहा। हां जी, हां जी, हां जी। फिर उन्हें किसी तरीके ने स्नेहा पहुंचाया तेरे तक, फिर बाद च तेरी गाल आई। हां जी, हां जी, हां जी। हुण इह मैनूं पता नहीं इन्हां दी की गलबात आ, की चीज आ, पर तेरा तां उहदे नाल कोई लैणा देणा नहीं, चल अपना पहला भी हिसाब किताब दोवां दा चलदा रहिंदा। हां जी, हां जी भाई, हां जी, हां जी। इधर उधर होंदे होंदे रहे, इन्ने जिहड़े जिहड़े आपणे हैगे आ वीर बचन, चलो मेनू भी ऐसे, मैं तुसी उत्थे लगे होए सारे हुण किसान उहदे विच। हां जी, हां जी भाई, पर गल ए आ भाई, उह तां मैं तुहानूं कई वारी कहा वी देख, आपां किसे तों इक रुपया नहीं लैंदे हैगे, चलो अपना लैण देण रिश्तेदारी तौर ते, भरावां तौर ते, हणा चलदा रहिंदा हैगा। ਇਹ ਹੁਣ ਇਹ ਚਾਚਾ ਕੀ ਹੈ, ਇਹ ਬਘੇਲਾ ਬਘੂਲਾ ਜਿਹੜਾ ਬਲੈਕਮੇਲਰ ਜਾਏਗਾ ਮੈਨੂੰ, ਹੁਣ ਇਹ ਕਹੀ ਜਾਂਦਾ ਮੈਂ ਭੇਜੇ ਨੇ, ਇਹ ਮੈਨੂੰ ਐਂ ਦੱਸੇ ਵੀ ਮੇਰੀ ਇਹਦੇ ਨਾਲ ਕਦੇ ਜ਼ਿੰਦਗੀ 'ਚ ਗੱਲ ਜਾਂ ਕਿਵੇਂ, ਹਨਾ, ਇਹਨੇ ਕਿਵੇਂ ਬਾਈ ਕਿਵੇਂ ਜਿਹੜੇ ਪੈਸੇ ਸੀ ਕਿਸ ਤਰੀਕੇ ਨਾਲ ਭਜਵਾਏ ਸੀ, ਤਾਂ ਭਜਵਾਏ ਕਿਵੇਂ, ਉਹ ਗੱਲ ਕਲੀਅਰ ਕਰ ਦੇ ਮਾੜੀ ਜੀ। ਪੈਸੇ ਭਜਵਾਏ ਤਾਂ ਮੈਂ ਹੀ ਸੀਗੇ, ਚਲੋ ਤੁਹਾਨੂੰ ਇੱਥੇ ਨਾ ਪਤਾ ਹੋਵੇ, ਅਸੀਂ ਤਾਂ ਹੁਣ ਬਘੇਲੇ ਹੋਣੀ, ਅਸੀਂ ਇੱਥੇ ਹੁਣ ਅਮੈਰੀਕਾ 'ਚ ਹੀ ਰਹਿੰਦੇ, ਇਕੱਠੇ ਰਹਿੰਦੇ ਹਾਂ ਨਾ। ਠੀਕ ਹੈ ਬਾਈ। ਆਪਣੀ ਗੱਲ ਆ, ਉਹ ਤਾਂ ਮੈਂ ਹੀ ਕਰਾਏ ਸੀਗੇ, ਤੇ ਚਲੋ ਸਾਡਾ ਲੈਣ ਦੇਣ ਵੀ ਇੱਥੇ ਬਘੇਲੇ ਨਾਲ ਵੀ ਚੱਲਦਾ ਰਹਿੰਦਾ, ਕੋਈ ਇਹੋ ਜਿਹੀ ਗੱਲ ਨੀ ਹੈਗੀ। ਹਾਂਜੀ, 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 ਸਾਡਾ
ਬੰਦਾ ਵੀ ਇੱਥੇ ਚੱਲਦਾ ਰਹਿੰਦਾ ਆਪਸ ਵਿੱਚ ਅਸੀਂ ਬੋਲਦੇ ਵਰਤਦੇ ਹੈਗੇ ਆ ਹਾਂਜੀ ਹਾਂਜੀ ਪਰ ਮੈਨੂੰ ਇਸ ਗੱਲ ਦਾ ਨਹੀਂ ਪਤਾ ਵੀ ਆਹ ਗੱਲ ਇਹਦੀ ਕੀ ਬਣ ਚੁੱਕੀ ਹੈ ਨਾ ਮੈਂ ਤਾਂ ਤੈਨੂੰ ਪਹਿਲਾਂ ਹੀ ਦੱਸਤਾ ਸੀ ਵੀਕ ਪਹਿਲੇ ਮੈਂ ਤੈਨੂੰ ਭੇਜ ਦਿੱਤੇ ਸੀਗੇ ਹਾਂਜੀ ਹਾਂਜੀ ਹਾਂ ਉਹਦੇ ਬਾਰੇ ਮੈਨੂੰ ਤਾਂ ਪਤਾ ਨਹੀਂ ਸੀ ਤੁਸੀਂ ਪੈਸੇ ਭੇਜਤੇ ਤੇ ਤਾਂ ਪੈਸੇ ਭੇਜਣ ਤੋਂ ਹਫ਼ਤਾ ਬਾਅਦ ਮੈਨੂੰ ਦੱਸਿਆ ਵੀ ਤੈਨੂੰ ਭੇਜੇ ਹੋਏ ਨੇ ਕਢਵਾ ਲਈ ਪੈਸੇ ਨੇ ਤੈ ਤਾਂ ਇਹੀ ਕਹਿ ਮੈਂ ਭੇਜ ਰਿਹਾ ਪਹਿਲਾਂ ਵੀ ਤਾਂ ਕਿੰਨੇ ਵਾਰੀ ਭੇਜੇ ਨੇ ਆਪਣਾ ਲੈਣ ਦੇਣ ਕਿਹੜਾ ਕੋਈ ਅੱਜ ਦਾ ਗਾ ਤੇ ਬਈ ਉਹਦੇ ਕੋਲ ਫਿਰ ਰਸੀਦਾਂ ਕਿਵੇਂ ਗਈਆਂ ਜਿਹੜੀਆਂ ਉਹ ਰਸੀਦਾਂ ਦਿਖਾਉਂਦਾ ਉਹਦੇ ਕੋਲ ਕਿਵੇਂ ਗਈਆਂ ਉਹ ਕਾਹਦੀਆਂ ਜਿਹੜੀਆਂ ਉਹ ਰਸੀਦਾਂ ਦਿਖਾਉਂਦਾ ਗਾ ਲਾਈਵ ਦੇ ਵਿੱਚ ਵੀ ਮੈਂ ਮੋਤਾ ਸਿੰਘ ਨੂੰ ਪੈਸੇ ਭੇਜੇ ਵੈਸਟਰਨ ਯੂਨੀਅਨ ਰਾਹੀਂ ਉਹ ਰਸੀਦਾਂ ਉਹਦੇ ਕੋਲ ਕਿੰਨੇ ਗਈਆਂ ਤੇ ਬਈ ਉਹਦੇ ਕੋਲ ਫਿਰ ਰਸੀਦਾਂ ਕਿਵੇਂ ਗਈਆਂ ਜਿਹੜੀਆਂ ਉਹ ਰਸੀਦਾਂ ਦਿਖਾਉਂਦਾ ਉਹਦੇ ਕੋਲ ਕਿਵੇਂ ਗਈਆਂ ਉਹ ਜਿਹੜੀਆਂ ਉਹ ਰਸੀਦਾਂ ਦਿਖਾਉਂਦਾ ਗਾ ਲਾਈਵ ਦੇ ਵਿੱਚ ਵਿਆਹ ਮੈਂ ਮੋਤਾ ਸਿੰਘ ਨੂੰ ਪੈਸੇ ਭੇਜੇ ਵੈਸਟਰਨ ਯੂਨੀਅਨ ਰਾਹੀਂ ਉਹ ਰਸੀਦਾਂ ਉਹਦੇ ਕੋਲ ਕਿੰਨੇ ਗਈਆਂ ਮੇਰੇ ਲਈ ਤਾਂ ਉਹ ਮਾੜਾ ਬੰਦਾ ਨੀ ਮੇਰੇ ਲਈ ਉਹਨੇ ਕੋਈ ਮਾੜਾ ਕੰਮ ਨੀ ਕੀਤਾ ਅੱਜ ਤੱਕ ਹਾਂਜੀ ਮੈਂ ਤਾਂ ਉਸ ਹਿਸਾਬ ਨਾਲ ਉਹਦੇ ਨਾਲ ਵਰਤਦਾ ਸੀ ਨਾ ਨਹੀਂ ਨਹੀਂ ਬਾਈ ਉਹ ਪਤਾ ਸੀ ਆਹ ਗੱਲ ਬਣ ਗਈ ਠੀਕ ਹੈ ਬਾਈ ਚਲੋ ਠੀਕ ਆ ਬਾਈ ਫਿਰ ਧੰਨਵਾਦ ਹੈ ਨਾ ਤੁਹਾਡਾ ਤੇ ਕਰੋ ਤੁਸੀਂ ਆਪਣਾ ਹੈ ਨਾ ਦੱਸਾਂ ਗੱਲ ਕੀ ਆ ਬਾਈ ਦੇਖੋ ਉਹਦੇ ਨਾਲ ਨਾ ਤਾਂ ਉਹਦੇ ਪੈਸੇ ਨਾਲ ਲੱਖੇ ਦਾ ਕੋਈ ਸੰਬੰਧ ਸੀ ਨਾ ਕੋਈ ਬਘੇਲੇ ਦਾ ਸੰਬੰਧ ਸੀ ਉਹ ਤਾਂ ਆਪਣੀ ਆਪਸ ਚ ਲੈਣ ਦੇ ਰਹੀ ਆ ਠੀਕ ਹੈ ਨਾ ਉਹ ਗੱਲ ਨੂੰ ਘੁਮਾ ਫਰਾ ਕੇ ਕਿੱਥੇ ਲੈ ਗਿਆ ਹਨਾ ਗੱਲ ਤਾਂ ਆਪਾਂ ਨੂੰ ਹਾਂ ਗੱਲ ਤਾਂ ਆ ਗਿਆ ਆਪਾਂ ਕੀ ਅੱਜ ਹੈ ਉਦੋਂ ਤਾਂ ਲੱਖਾ ਬਾਈ ਮੰਨਦਾ ਵੀ ਆਪਾਂ ਜਾਣਦੇ ਵੀ ਨੀ ਹੋਣੇ ਚਾਹੁੰਦਾ ਆਪਣਾ ਲੈਣ ਦੇਣ ਹੈਗਾ ਕਹਿੰਦਾ ਉਹਦਾ ਡੈਡੀ ਹੋਣਾ ਵੇਲਦਾ ਤੁਹਾਡਾ ਲੈਣ ਦੇਣਾ ਹਨਾ ਤੇ ਚਲੋ ਠੀਕ ਆ ਭਰਾ ਧੰਨਵਾਦ ਬਹੁਤ ਬਹੁਤ ਹਨਾ ਚੁੱਪ ਕਰਕੇ ਬੰਦੇ ਦਾ ਨਾਂ ਲੈ ਲੈਣਾ ਇਹਨਾਂ ਦੀ ਮਾੜੀ ਗੱਲ ਆ ਨਾ ਐ ਤਾਂ ਹਰੇਕ ਦੇ ਨਾਂ ਲੈ ਜਾ ਕਰਨਗੇ ਫਿਰ ਅਸੀਂ ਕਿਹੜਾ ਇਹਨਾਂ ਦੇ ਪੈਸੇ ਦੀ ਖਾਤਰ ਤੁਰੇ ਹੋਏ ਆ ਠੀਕ ਆ ਵੀਰੇ ਫਿਰ ਠੀਕ ਆ ਹਨਾ ਓਕੇ ਧੰਨਵਾਦ ਭਰਾ ਤੁਹਾਨੂੰ ਆਹ ਦੇਖ ਲਓ ਵੀਰੇ ਇਹ ਮੇਰਾ ਭਰਾ ਜਿਹੜਾ ਜਗਤਾਰ ਸਾਡਾ ਪਹਿਲਾਂ ਵੀ ਮੈਂ ਤੁਹਾਨੂੰ ਦੱਸਿਆ ਸੀ ਸਾਡਾ ਲੈਣ ਦੇਣ ਆ ਹੱਥਦਾਰ ਏ ਕਈ ਵਾਰੀ ਮੈਨੂੰ ਤੋਂ ਫੜ ਲੈਂਦਾ ਸਾਡਾ ਪਰਿਵਾਰਕ ਰਿਲੇਸ਼ਨ ਇਹਨਾਂ ਨਾਲ ਇਹਨੇ ਮੈਨੂੰ ਪੈਸੇ ਭੇਜਤੇ ਬਿਨਾਂ ਦੱਸੇ ਭੇਜੇ ਤੇ ਮੈਂ ਉਹ ਕਢਵਾ ਲਏ ਉਹ ਚਾਚਾ ਬਘੇਲਾ ਬਘੂਲਾ ਜਿਹੜਾ ਆਪਦੇ ਆਪ ਨੂੰ ਬਲੈਕਮੇਲਰ ਜਾਂ ਉਹ ਕਰਦਾ ਹੈਗਾ ਠੀਕ ਹੈ ਨਾ ਕੋਈ ਜ਼ਿਆਦਾ ਪੈਸੇ ਨਹੀਂ ਉਹ 15-18,000 ਰੁਪਈਆ ਹੋਊਗਾ ਮੇਰੇ ਹਿਸਾਬ ਨਾਲ ਉਹ ਮੈਂ ਕਢਵਾਉਣ ਵੀ ਨਹੀਂ ਗਿਆ ਮੈਂ ਤੇ ਮਿੱਤਰ ਨੂੰ ਕਹਿਤਾ ਮੈਂ ਕਢਾ ਲਈ ਉਹਨੇ ਤੇ ਗੱਡੀਆਂ 'ਚ ਤੇਲ ਤੂਲ ਪਵਾ ਲਿਆ ਬੱਸਾਂ 'ਚ ਤੇ ਹੁਣ ਗੱਲ ਇਹ ਆ ਵੀ ਬਘੇਲ ਨੂੰ ਮੈਂ ਪ੍ਰਸ਼ਨ ਪੁੱਛਦਾ
ਵੀ ਪਹਿਲੀ ਗੱਲ ਤੂੰ ਲਿੱਤਾ ਹੋਇਆ ਪੰਜਾਬ ਦਾ ਠੇਕਾ, ਤੂੰ ਉੱਠਦਾ ਟਰੱਕ ਦੇ ਵਿੱਚ ਬਹਿ ਕੇ ਲਾਈਵ ਹੋ ਕੇ ਹਰੇਕ ਦੇ ਉੱਤੇ ਉਹ ਐਲੀਗੇਸ਼ਨ ਲਾ ਦਿੰਦਾ ਹੈ ਨਾ। ਹੁਣ ਮਿੱਤਰਾ ਗੱਲ ਇਹ ਆ, ਤੂੰ ਮੇਰੇ 'ਤੇ ਲਾਇਆ, ਮੇਰੇ ਬਾਰੇ ਤਾਂ ਮੇਰੇ ਪਰਿਵਾਰ ਬਾਰੇ ਤਾਂ ਤੂੰ ਮੈਨੂੰ ਤਾਂ ਜਾਣਦਾ ਨਹੀਂ, ਨਾ ਮੈਨੂੰ ਦੱਸਣ ਦੀ ਕੋਈ ਲੋੜ ਆ, ਠੀਕ ਹੈ ਨਾ। ਤੇਰੇ ਬਾਰੇ ਸਾਰੀ ਦੁਨੀਆਂ ਨੂੰ ਹੀ ਪਤਾ ਵੀ ਤੂੰ ਕੀ ਚੀਜ਼ ਆ, ਠੀਕ ਹੈ ਨਾ। ਮੈਂ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਦੇ ਵਿੱਚ ਇਹ ਕਹਿਣਾ ਵੀ ਮੈਂ ਤੇਰੇ ਨਾਲ ਕਦੇ ਜ਼ਿੰਦਗੀ 'ਚ ਗੱਲ ਕੀਤੀ ਹੋਵੇ, ਤੈਥੋਂ ਕਦੇ ਪੈਸਿਆਂ ਦੀ ਮੰਗ ਕੀਤੀ ਹੋਵੇ, ਮੈਂ ਲੱਖੇ ਦੀ ਖਾਤਰ ਦਾ ਕੀ ਆਪਦੇ ਖਾਤਰ ਵੀ ਕਦੇ ਤੇਰੇ ਨਾਲ ਪੈਸਿਆਂ ਦੀ ਜਾਂ ਤੇਰੇ ਨਾਲ ਗੱਲ, ਜਾਂ ਮੈਂ ਤੈਨੂੰ ਜਾਣਦਾ ਹੋਵਾਂ ਯਾਰ, ਜਿਹੜੇ ਬੰਦੇ ਬਾਰੇ ਮੈਂ ਚੰਗੀ ਤਰ੍ਹਾਂ ਜਾਣਦਾ ਹੋਵਾਂ, ਮੈਂ ਉਹ ਤੋਂ ਪੈਸੇ ਤੈਥੋਂ ਯਾਰ, ਤੂੰ ਤੇਰੀ ਔਕਾਤ ਕੀ ਆ, ਤੂੰ ਮੈਨੂੰ ਪੈਸੇ ਭੇਜ ਦੇ, ਠੀਕ ਹੈ ਨਾ। ਅਤੇ ਜੇ ਤੇਰੇ 'ਚ ਦਾਮਾ ਬਘੇਲ, ਜੇ ਤੂੰ ਗੁਰੂ ਨੂੰ ਮੰਨਦਾ, ਜੇ ਤੂੰ ਆਪਦੇ ਆਪ ਨੂੰ ਗੁਰੂ ਦਾ ਸੱਚਾ ਸਿੱਖ ਕਹਾਉਣਾ ਨਾ, ਤੂੰ ਵੱਡੀਆਂ ਠਾਰਾਂ ਮਾਰ ਦੇਣਾ ਗੁਰੂ ਦਾ ਵੱਡਾ ਸਿੱਖ ਆ, ਤਾਂ ਤੂੰ ਗੁਰੂ ਗ੍ਰੰਥ ਸਾਹਿਬ ਦੀ ਸਹੁੰ ਖਾ ਜਾ ਵੀ ਮੇਰੀ ਮੋਤੇ ਨਾਲ ਗੱਲ ਹੋਈ ਪੈਸਿਆਂ ਦੇ ਸੰਬੰਧ 'ਚ, ਜਾਂ ਮੈਂ ਮੋਤੇ ਨੂੰ ਸਿੱਧੇ ਰੂਪ 'ਚ ਪੈਸੇ ਭੇਜੇ ਨੇ, ਜਾਂ ਮੋਤੇ ਦੀ ਮੇਰੇ ਨਾਲ ਕਿਸੇ ਇਸ ਸੰਬੰਧ 'ਚ ਗੱਲ ਹੋਈ, ਜਾਂ ਮੈਂ ਮੋਤੇ ਨੂੰ ਜਾਣਦਾ ਜਾਂ ਮੋਤਾ ਮੈਨੂੰ ਜਾਣਦਾ, ਬਸ। ਬਾਕੀ ਫੈਸਲਾ ਸੰਗਤ ਨੇ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।